आज पूरे पंजाब में पंचायत के चुनाव हो रहे हैं और धूरी के साथ लगते गांव धूरी पिंड में मतदान को लेकर ग्रामीणों में काफी उत्साह देखने को मिल रहा है और धूरी पिंड गांव में बड़ी संख्या में ग्रामीण अपने उम्मीदवार को वोट देने पहुंच रहे हैं। इसी दौरान ग्रामीणों से बात की तो उन्होंने बताया कि मतदान प्रक्रिया शुरू हो गई है और गाँव के लोग काफी उत्साह के साथ अपने उम्मीदवार को वोट देने आ रहे हैं। माण किसान यूनियन का प्रधान इसका सारे पिंड कहने शांति वोटा चुन लेंगे भी वीरो मैंबर बन जाते सरपंच बन जाते किसी भी नहीं चंगा सरपंच बने साडे पिंड के जवाकों के बस्ती के जवाकों कोई स्कूल नहीं है पानी का प्रबंध नहीं उत्थे जाके देखना हरेक गरीब सानू कहना किसान यूनियन असी कहने भी यही बेनती आ भी साढ़े मनसा गुरद्वारे काम हो गए। हाँ वोट पाउन आया वो मुद्दा ते जिहड़ा सही इंसान उतरूगा उस नूं आपां वोट पा के जितयाओ जो आपां नूं पढ़िया लिखा इंसान सूझवान सारे सहूलतां देऊ उस नूं जितयाओ जी जिवें पिंडां दे विच देखिया गया पिंडां दे बच्चे सारे सहूलतां तों वांझे ने जां कोई गलियां नालियां नहीं बन रहियां उहनां दा सारिआं दा जिहड़ा सर्वेखण करूगा उसे नूं जितयाओ। ਜਿਹੜੇ ਜਿਵੇਂ ਗ੍ਰਾਂਟ ਆਉਂਦੀ ਹੈ ਪਿੰਡਾਂ ਦੇ ਵਿੱਚ ਜਿਵੇਂ ਗ੍ਰਾਂਟ ਆਉਂਦੀ ਹੈ ਸਰਪੰਚ ਦਾ ਕਹਿਣਾ ਹੈ ਵੀ ਉਸ ਨੂੰ ਸਾਰੇ ਵਧੀਆ ਥਾਵਾਂ ਤੇ ਲਾਓ ਤੇ ਆਪਣੇ ਪਿੰਡ ਦੀ ਤਰੱਕੀ ਕਰਨੀ ਆਪਣਾ ਕਰਮ ਹੈ ਸਾਰਿਆਂ ਨੂੰ। ਹਾਂਜੀ ਵੋਟ ਪਾ ਕੇ ਆਏਗੇ ਜੋ ਪਿੰਡ ਦਾ ਵਿਕਾਸ ਕਰੇ ਵਧੀਆ ਜੋ ਸੂਝਵਾਨ ਇਮਾਨਦਾਰ ਪਿੰਡ ਦੇ ਵਿਕਾਸ ਲਈ ਪੰਚਾਇਤੀ ਚੋਣਾਂ ਵਿੱਚ ਪੰਜ ਸਰਪੰਚ ਖੜੇ ਹੋਏ ਨੇ ਉਹਨਾਂ ਨੂੰ ਚੋਣ ਰਹੇਗੇ ਉਹ ਬੇਨਤੀ ਇਹੀ ਹੈ ਜਿਨ੍ਹਾਂ ਦੀ ਖੜੇ ਨੇ ਉਮੀਦਵਾਰ ਵੀ ਜੋ ਵੀ ਜਿੱਤਣ ਉਹ ਪਿੰਡ ਦਾ ਵਿਕਾਸ ਕਰਾਉਣ ਕਿਸੇ ਪੱਖਪਾਤ ਤੋਂ ਕਰਾਉਣ ਕਿਉਂਕਿ ਪੰਚ ਜਾਂ ਸਰਪੰਚ ਕਿਸੇ ਇੱਕ ਮਹੱਲੇ ਗਲੀ ਜਾਂ ਪਾਸੇ ਦਾ ਨਹੀਂ ਹੁੰਦਾ ਉਹ ਸਾਰੇ ਪਿੰਡ ਦਾ ਹੀ ਹੁੰਦਾ ਸੋ ਬੇਨਤੀ ਹੈ ਕਿ ਪਿੰਡ ਦੇ ਵਿਕਾਸ ਲਈ ਵੱਧ ਤੋਂ ਵੱਧ ਚੜ੍ਹ ਕੇ ਕੰਮ ਕਰਨ ਕਿਉਂਕਿ ਸਾਨੂੰ ਜੋ ਮੌਕਾ ਦਿੱਤਾ ਇਸ ਵਾਰੀ ਸਾਡੇ ਮੁੱਖ ਮੰਤਰੀ ਸਾਹਿਬ ਨੇ ਜੋ ਭਗਵੰਤ ਮਾਨ ਜੀ ਉਹ ਵੀ ਸਾਡੇ ਧੂਰੀ ਤੋਂ ਨੇ ਸਾਡਾ ਦਫ਼ਤਰ ਹੈ ਜੋ ਮੁੱਖ ਮੰਤਰੀ ਸਾਹਿਬ ਦਾ ਨੇੜੇ ਹੀ ਆ ਧੂਰੀ ਪਿੰਡ ਦੇ ਅਤੇ ਸਾਨੂੰ ਬਹੁਤ ਕੰਮ ਗਰਾਂਟਾਂ ਮਿਲਣਗੀਆਂ ਜੋ ਕਿ ਅਸੀਂ ਕੰਮ ਕਰਵਾ ਸਕਦੇ ਹਾਂ ਸੋ ਬੇਨਤੀ ਇਹੀ ਹੈ ਕਿ ਜੋ ਵੀ ਇਮਾਨਦਾਰ ਸੂਝਵਾਨ ਉਮੀਦਵਾਰ ਹੈ ਉਹਨੂੰ ਵੱਧ ਤੋਂ ਵੱਧ ਵੋਟਾਂ ਪਾਈਆਂ ਜਾਣ ਜਿੱਤਿਆ ਜਾਵੇ ਅਤੇ ਨਾਲੀਆਂ ਗਲੀਆਂ ਕੂੜਾ ਕਰਕਟ ਦਾ ਜੋ ਪ੍ਰਬੰਧ ਆ ਉਹ ਕੀਤਾ ਜਾਵੇ ਕਿਉਂਕਿ ਧੂਰੀ ਪਿੰਡ ਦਾ ਨਾ ਤਾਂ ਕੂੜਾ ਸਿੱਟਣ ਨੂੰ ਕੋਈ ਜਗ੍ਹਾ ਹੈਗੀ ਹੈ ਪਾਣੀ ਹੈ ਡੰਗਰ ਮਰ ਜਾਣ ਅਤੇ ਇਹ ਕੰਮ ਚੀਜ਼ਾਂ ਜਿਹੜੀਆਂ ਗੌਰਮੈਂਟ ਵੱਲੋਂ ਦਿੱਤੀਆਂ ਜਾਣਗੀਆਂ ਮੁੱਖ ਮੰਤਰੀ ਸਾਹਿਬ ਦੇ ਦਫ਼ਤਰ ਵੱਲੋਂ ਅਤੇ ਪੰਚ ਸਰਪੰਚਾਂ ਨੂੰ ਬੇਨਤੀ ਹੈ ਵੀ ਕਿਸੇ ਵੀ ਪੱਖਪਾਤ ਤੋਂ ਕੋਈ ਰਿਸ਼ਵਤ ਤੋਂ ਹਰੇਕ ਉਮੀਦਵਾਰ ਦਾ ਕੰਮ ਕੀਤਾ ਜਾਵੇ। ਧੰਨਵਾਦ। ਪ੍ਰਾਪਰਟੀ ਵੇਚਣੇ ਔਰ ਖਰੀਦਣੇ ਕੇ ਲੀਏ ਸੰਪਰਕ ਕਰੇ ਫੇਅਰ ਡੀਲ ਪ੍ਰਾਪਰਟੀਜ਼।